ਕਰ ਦੀ ਹਨ। ਤਰਸਿਓ ਕਲ ਆਈ ਤੁਮ ਸਾਜੋ ਅਮਰਦਾਰ ਗੁਸਾਈ ਰਾਜੇ ਪਾਪ ਤਮਾਮ ਉਲਟੀ ਵਾੜ ਖੇਤ ਕੋ ਖਾਈ ਪਰਜਾ ਅੰਧੀ ਗਿਆਨ ਬਿਨ ਮੂਰਖ ਸਤ ਮੁਖੋਂ ਆਲਾਏ ਸੇਵਕ ਬੈਠਣ ਘਰਾਂ ਵਿੱਚ ਗੁਰ ਉਸ ਕਰੀ ਤੇ ਨਾੜੇ ਜਾਏ ਚੇਲੇ ਸਾਜ ਬਜਾਏ ਨੇ ਨੱਚਣ ਗੁਰੂ ਬਹੁਤ ਬਿਧ ਪਾਏ ਕਾਜ਼ੀ ਹੋਏ ਰਿਸ਼ਵਤੀ ਵੱਡੀ ਲੈ ਕੇ ਹੱਕ ਬੁਲਾਓ ਇਸਤੇ ਪੁਰਖੇ ਦਾਮੇ ਭਾਵੇਂ ਆਏ ਕਿਥਾਂ ਜਾ ਵਰਤਿਆ ਪਾਪ ਸਭ ਜਗ ਧਰਮ ਦੇ ਚਾਰ ਪੈਰ ਹੁੰਦੇ ਨੇ ਧਰਮ ਉਹ ਵਸਤੂ ਹੈ ਜਿਸ ਦੇ ਕੀਤਿਆਂ ਇਨਸਾਨ ਹਰ ਦੋਨਾਂ ਜਾਨਵੇਂ ਸੁੱਖ ਹੁੰਦਾ ਧਰਮ ਦਾ ਫਲ ਸੁਖ ਹੈ ਪਰ ਅਧਰਮ ਦਾ ਫਲ ਦੁੱਖ ਹੈ ਸੁੱਖ ਸਾਰੇ ਲੋਕ ਚਾਹੁੰਦੇ ਨੇ ਕੋਈ ਇਹੋ ਜਿਹਾ ਬੰਦਾ ਨਹੀਂ ਜਿਹੜਾ ਦੁੱਖ ਚਾਹੁੰਦਾ ਸੁੱਖ ਹਰੇਕ ਹੀ ਚਾਹੁੰਦਾ ਹੈ ਅਗਰ ਸੁੱਖ ਚਾਹੁੰਦਾ ਹੈ ਧਰਮ ਦਾ ਸੰਗ੍ਰਹਿ ਕਰੇ ਧਰਮ ਨੂੰ ਇਕੱਠਾ ਕਰੇ ਅਗਰ ਦੁੱਖ ਚਾਹੁੰਦਾ ਹੈ ਧਰਮ ਨੂੰ ਇਕੱਠਾ ਕਰਨਾ ਜਿਹੜਾ ਜੋ ਕੁਛ ਕਰੇਗਾ ਉਹਦਾ ਨਤੀਜਾ ਉਹਦਾ ਫਲ ਮਿਲੇਗਾ ਤਾਂ ਤੇ ਧਰਮ ਦਾ ਫਲ ਹੀ ਸੁੱਖ ਹੈ ਇਉਂ ਦੱਸਿਆ ਸੁਖੀ ਦੁਖੀ ਨਰ ਜਗ ਧਰਮ ਕਰੇ ਜੋ ਸੁਖੀ ਕਰੇ ਤਾਂ ਸੁਖ ਬੜਾ ਦੁਖੀ ਕਰੇ ਦੁੱਖ ਖੋ ਸੁਖੀ ਜਾਂ ਦੁਖੀ ਪੁਰਸ਼ ਕੋਈ ਵੀ ਸੰਸਾਰ ਤੇ ਧਰਮ ਕਮਾਉਂਦਾ ਜੇਕਰ ਦੁਖੀ ਪੁਰਸ਼ ਧਰਮ ਕਰਦਾ ਹੈ ਉਹਦਾ ਦੁੱਖ ਕੱਟਿਆ ਜਾਂਦਾ ਹੈ ਜਿਵੇਂ ਮਹਿਲੇ ਕੱਪੜੇ ਨੂੰ ਸਾਬਣ ਲਗਾ ਉਸਦੀ ਮੈਲ ਦੂਰ ਹੋ ਜਾਂਦੀ ਔਰ ਜੇ ਸੁਖੀ ਪੁਰਸ਼ ਧਰਮ ਕਰਦਾ ਹੈ ਉਹਦਾ ਸੁਖ ਹੋਰ ਵੱਧ ਜਾਇਆ ਕਰਦਾ ਇਉਂ ਕਰਕੇ ਧਰਮ ਦੇ ਅੰਗ ਦਸ ਦੱਸੇ ਨਾਮ ਜਪਣਾ ਦਾਨ ਕਰਨਾ ਇਸ਼ਨਾਨ ਦੁਆਰਾ ਸਰੀਰ ਦੀ ਸ਼ੁੱਧੀ ਰੱਖਣੀ ਸੱਚ ਬੋਲਣਾ ਕਿਸੇ ਨਾਲ ਦਗਾ ਛਲ ਨਾ ਕਰਨਾ ਇਹੋ ਜਿਹੇ ਮਦਰਾ ਮਾਸ ਆਪ ਤੋਂ ਬਚਣਾ ਤਕਰੀਬਨ ਦਸ ਲੱਛਣ ਦੱਸੇ ਸਾਰਿਆਂ ਤੋਂ ਮੁੱਖ ਲੱਛਣ ਤਾਂ ਪਰਮੇਸ਼ਵਰ ਦਾ ਭਜਨ ਸਰਵ ਧਰਮ ਹੈ ਸਿਰਫ ਧਰਮ ਹਰ ਕੋ ਨਾਮ ਜਪ ਨਿਰਮਲ ਕਰਨ ਇਉਂ ਜਦੋਂ ਇਹ ਸੰਸਾਰ ਤੋਂ ਅਲੋਪ ਹੋ ਜਾਣ ਤੇ ਦੁੱਖ ਮਿਲਣਾ ਹੀ ਹੋਇਆ ਧਰਮ ਦੇ ਚਾਰ ਪੈਰ ਹਨ ਜਿੱਥੋਂ ਧਰਮ ਦੀ ਉਤਪਤੀ ਹੁੰਦੀ ਹੈ ਰਾਜਾ ਲੋਕ ਪਹਿਲੇ ਸਮਿਆਂ ਵਿੱਚ ਬ੍ਰਹਮਣ ਯਾਨੀ ਮਨੂ ਤੋਂ ਲਾ ਕੇ ਇਨਸਾਨ ਨੂੰ ਇਨਸਾਨ ਜਾਤੀ ਨੂੰ ਚਾਰ ਹਿੱਸਿਆਂ ਵਿੱਚ ਵੰਡਿਆ ਹੋਇਆ ਸੀ ਬ੍ਰਹਮਣ ਖੱਤਰੀ ਵੈਸ਼ ਅਤੇ ਸ਼ੂਦਰ ਇਹਨਾਂ ਦੇ ਅਲਹਿਦਾ ਅਲਹਿਦਾ ਧਰਮ ਸਥਾਪਨ ਕੀਤੇ ਸੀ ਪਹਿਲਾ ਦਰਜਾ ਸੱਤੇ ਮੁਖੀ ਬ੍ਰਹਮਣਾਂ ਨੂੰ ਮੰਨਿਆ ਜਾਂਦਾ ਧਾਰਮਿਕ ਵਿਦਿਆ ਪੜ੍ਹਨੀ ਪੜਾਉਣੀ ਜੱਗ ਕਰਨੇ ਕਰਾਉਣੇ ਦਾਨ ਦੇਣੇ ਲੈਣੇ ਆਪਾਦ ਕਰਨੇ ਇਹਨਾਂ ਦੇ ਹੱਥ ਹੁੰਦਾ ਸੀ ਕਿਉਂਕਿ ਇਹਨਾਂ ਗੱਲਾਂ ਦੀ ਸੂਝਬੂਝ ਧਰਮ ਦੀ ਸੂਝਬੂਝ ਧਾਰਮਿਕ ਸ਼ਾਸਤਰਾਂ ਤੋਂ ਹੀ ਪੈਂਦੀ ਜਿਵੇਂ ਹੋਰ ਵਿਦਿਆਵਾਂ ਦੀ ਸੂਝਬੂਝ ਉਹੀ ਜੀ ਵਿਦਿਆ ਤੇ ਪੈਂਦੀ ਜਿਹੀ ਜੀ ਕੋਈ ਵਿਦਿਆ ਪੜ੍ਹਦਾ ਡਾਕਟਰੀ ਦੀ ਸੂਝ ਡਾਕਟਰੀ ਵਿਦਿਆਵਾਂ ਤੇ ਪੈਂਦੀ ਇੰਜੀਨੀਅਰ ਦੀ ਸੂਝ ਉਹਨਾਂ ਤੋਂ ਪੈਂਦੀ ਐਸਾ ਸਮਝੋ ਇਸੀ ਤਰ੍ਹਾਂ ਧਰਮ ਦੀ ਸੂਝਬੂਝ ਧਾਰਮਿਕ ਵਿਦਿਆ ਤੇ ਪੈਂਦੀ ਹੈ ਇਹਦੇ ਵਿੱਚ ਸਾਰੇ ਰਾਜ ਭੇਦ ਤੇ ਉਹਨਾਂ ਦੇ ਹੱਥ ਸੀ ਬ੍ਰਹਮਣਾਂ ਦੇ ਪਹਿਲੇ ਬ੍ਰਹਮਣ ਦੂਸਰਾ ਛੱਤਰੀ ਹੁੰਦੇ ਛੱਤਰੀ ਰਾਜ ਭਾਗ ਕਰਨਾ ਉਹਨਾਂ ਦੇ ਹੱਥ ਸੀ ਛੱਤਰੀ ਤੀਜੇ ਹੁੰਦੇ ਤੇ ਵੈਸ਼ ਖੇਤੀਪਤੀ ਕਰਨੀ ਵਣਜ ਵਪਾਰ ਕਰਨਾ ਇਹ ਉਹਨਾਂ ਦਾ ਕੰਮ ਸੀ ਉਹਨਾਂ ਦਾ ਧਰਮ ਸਥਾਪਨ ਸੀ ਹੋਰ ਤਾਂ ਸਾਰੀਆਂ ਗੱਲਾਂ ਤੇ ਲੇਕਿਨ ਉੱਪਰਲੇ ਬਾਕੀ ਜਿਤਨੇ ਸੰਸਾਰ ਉਹਨਾਂ ਨੂੰ ਸ਼ੂਦਰਾਂ ਵਿੱਚ ਗਿਣਦੇ ਉਹ ਸਾਰਿਆਂ ਦੀ ਸੇਵਾ ਕਰ ਐਸਾ ਇਉਂ ਕਰਕੇ ਧਰਮ ਜਿਹੜਾ ਸੀ ਕਿੱਥੋਂ ਪੈਦਾ ਹੁੰਦਾ ਸੀ ਧਰਮ ਰਾਜੇ ਲੋਕਾਂ ਤੋਂ ਔਰ ਬ੍ਰਾਹਮਣਾਂ ਤੋਂ ਸਾਧੂਆਂ ਤੋਂ ਇਸ ਮਾਰਗ ਤੇ ਜਿਹੜੇ ਚੱਲਦੇ ਸਨ ਤੀਰਥਾਂ ਤੇ ਧਰਮ ਦੀ ਸਿੱਖਿਆ ਇਹਨਾਂ ਚਾਰ ਥਾਵਾਂ ਤੋਂ ਮਿਲਦੀ ਸੀ ਜਦੋਂ ਚਾਰਾਂ ਥਾਵਾਂ ਤੋਂ ਧਰਮ ਉੱਠ ਗਿਆ ਧਰਮ ਦੀ ਸਿੱਖਿਆ ਮਿਲੇ ਕਿੱਥੋਂ ਚਾਰੇ ਪੈਰ ਧਰਮ ਦੇ ਦੱਸੇ ਹਨ ਇਸ ਕਰਕੇ ਇਹ ਵਜ੍ਹਾ ਸਮਾਂ ਹੋ ਚੁੱਕਿਆ ਸੀ ਜਿੱਥੇ ਰਾਜਾ ਲੋਕ ਅਧਰਮੀ ਹੋ ਗਏ ਸੀ ਬ੍ਰਹਮਣ ਲੋਕ ਜਿਹਨਾਂ ਦੇ ਹੱਥ ਇਹ ਸੀ ਉਹ ਵੀ ਪ੍ਰਖੰਡ ਆਦਿ ਵਿੱਚ ਪ੍ਰਵਿਰਤ ਹੋ ਗਏ ਸਨ ਸਾਧੂਆਂ ਦੇ ਵਿੱਚ ਵੀ ਇਹੋ ਜਿਹਾ ਕੁਛ ਸੱਚਾਈ ਨਹੀਂ ਸੀ ਰਹਿ ਗਈ ਔਰ ਤੀਰਥਾਂ ਤੇ ਜਾ ਕੇ ਵੀ ਇਹੋ ਜਿਹਾ ਹਾਲ ਸੀ
ਇਉਂ ਕਰਕੇ ਚਾਰੇ ਪੈਰ ਧਰਮ ਦੇ ਜਿਹੜੇ ਸਨ ਉੱਥੇ ਕਮੀ ਆ ਗਈ ਸੀ, ਜਿੱਥੋਂ ਧਰਮ ਦੀ ਉਤਪਤੀ ਹੁੰਦੀ ਹੈ। ਗੁਰੂ ਬਾਬਾ ਜੀ ਨੇ ਰਾਏ ਭੋਏ ਦੀ ਤਲਵੰਡੀ ਮਾਤਾ ਤ੍ਰਿਪਤਾ ਤੋਂ ਤੇ ਮਹਿਤਾ ਕਾਲੂ ਜੀ ਤੋਂ ਅਵਤਾਰ ਲੈ ਕੇ ਉਹਨਾਂ ਦੇ ਪਿਛਲੇ ਜਨਮਾਂ ਦੀ ਬਹੁਤ ਸਾਰੀ ਕਥਾ ਕੀਤੀ ਹੋਈ ਦਾ ਫਲ ਆਪ ਨੇ ਸੁੱਤਾ ਦੀਪਾਂ ਨਵਾਂ ਖੰਡ ਵਿੱਚ ਫਿਰ ਕੇ ਸਭ ਲੋਕਾਂ ਨੂੰ ਜਿਥਾ ਜੋ ਧਰਮ ਦੇ ਰਸਤੇ ਵਿੱਚ ਚਲਾਇਆ। ਇਹ ਚਾਰ ਥਾਵਾਂ ਤੇ ਰਾਜੇ ਕੋਲ ਗਏ, ਉਹਨਾਂ ਨੂੰ ਉਹਨਾਂ ਦਾ ਧਰਮ ਰਾਜੇ ਚੂਲੀ ਨਿਆਂ ਕੀ ਦੱਸਿਆ, ਉਹਨਾਂ ਨੂੰ ਧਰਮ ਵਿੱਚ ਲਗਾਇਆ। ਇਸ ਤੋਂ ਇਲਾਵਾ ਬ੍ਰਹਮਣ ਨੂੰ ਹੀ ਦੱਸਿਆ ਤੁਸੀਂ ਆਪਣੇ ਧਰਮ ਤੇ ਦ੍ਰਿੜ ਹੋਵੋ, ਲੋਕਾਂ ਉੱਪਰ ਲਾਈ ਕੁਛ ਨਹੀਂ, ਅਸਲੀ ਅੰਦਰੂਨੀ ਧਰਮ ਤੇ ਆਓ। ਗੁਰੂ ਬਾਬਾ ਜੀ ਦੇ ਪ੍ਰਚਾਰ ਦਾ ਤਰੀਕਾ ਅਲਹਿਦਾ ਜਾਂਦਾ, ਇਹੋ ਜਿਹਾ ਕੁਛ ਨਾ ਕੁਛ ਕੌਤਕ ਕਰਦੇ, ਜਿਸ ਕਰਕੇ ਸਭ ਲੋਕਾਂ ਦਾ ਖਿਆਲ ਉੱਧਰ ਹੁੰਦਾ ਤੇ ਉਹਨਾਂ ਨੂੰ ਸਹੀ ਸਹੀ ਉਪਦੇਸ਼ ਕਰਿਆ ਕਰਦੇ ਸਨ। ਆਪ ਜੀ ਨੇ ਕੁਰਲੇ ਪਾਸੇ ਨੂੰ ਪਾਣੀ ਸਿੱਟਣਾ ਸ਼ੁਰੂ ਕਰ ਦਿੱਤਾ। ਜਿਸ ਵਕਤ ਉਹਨਾਂ ਲੋਕਾਂ ਨੇ ਦੇਖਿਆ ਵੀ ਇਹ ਲਹਿੰਦੀ ਵੱਲੋਂ ਪਾਣੀ ਸਿੱਟਦਾ ਹੈ, ਇਹ ਕੋਈ ਹਿੰਦੂ ਤਾਂ ਨਹੀਂ ਹੋਣਾ, ਕਿਉਂਕਿ ਲਹਿੰਦੀ ਵੱਲ ਨੂੰ ਮੂੰਹ ਕਰਕੇ ਤਾਂ ਇਸਲਾਮ ਦੇ ਲੋਕ ਨਮਾਜ਼ ਪੜਿਆ ਕਰਦੇ, ਇਸ ਕਰਕੇ ਇਹ ਹਿੰਦੂ ਨਹੀਂ ਲੀਂਦਾ। ਕੋਈ ਪੁੱਛਣ ਲੱਗੇ ਤੂੰ ਕੌਣ ਹੈ, ਜਿਹਨੂੰ ਤੇ ਤੁਸੀਂ ਕੌਣ, ਅਸੀਂ ਹਿੰਦੂ ਹਾਂ ਵੀ ਲਹਿੰਦੀ ਨੂੰ, ਕਹਿਣਗੇ ਹਿੰਦੂ ਹੋ ਕੇ ਉੱਧਰ ਨੂੰ ਪਾਣੀ ਸਿੱਟਦਾ ਕਾਹਨੂੰ ਸਿੱਟਦਾ। ਤੋ ਗੁਰੂ ਜੀ ਕਹਿੰਦੇ ਤੁਸੀਂ ਕਾਹਨੂੰ ਪਾਣੀ ਸਿੱਟੇ, ਕਹਿੰਦੇ ਅਸੀਂ ਤਾਂ ਸੂਰਜ ਦੇਵਤਾ ਨੂੰ ਪਾਣੀ ਦਿੰਦੇ ਹਾਂ। ਗੁਰੂ ਜੀ ਕਹਿੰਦੇ ਮੈਂ ਆਪਣੇ ਖੇਤ ਨੂੰ ਪਾਣੀ ਦਿੰਦਾ। ਪੁੱਛਣ ਲੱਗੇ ਖੇਤ ਕਿਤਨੀ ਦੂਰ ਹੈ ਇੱਥੇ, ਹੁਣ ਹਜ਼ਾਰ ਮੀਲ, ਕਹਿੰਦੇ ਹਜ਼ਾਰ ਮੀਲ ਕਿਵੇਂ ਪਾਣੀ ਪਹੁੰਚ ਜੂ। ਗੁਰੂ ਜੀ ਕਹਿੰਦੇ ਦੱਸੋ ਸੂਰਜ ਦੇਵਤਾ ਕਿੱਡੀ ਦੂਰ ਹੈ ਇੱਥੋਂ, ਤਿੰਨ ਇੱਕ ਲੱਖ ਯੋਜਨ ਇਹਨੇ 4 ਲੱਖ ਘੋਚਾ। ਤੇ ਕਹਿਣ ਲੱਗੇ 1000 ਘੋਦੇ ਤਾਂ ਪਾਣੀ ਨੀ ਪਹੁੰਚੂ, 4 ਲੱਖ ਯੋਜਨ ਉੱਚਾ ਪਾਣੀ, 4 ਲੱਖ ਘੋਚਾ ਪਾਣੀ ਕਿਵੇਂ ਪਹੁੰਚੂ। ਇਹ ਸੁਣ ਕੇ ਸਾਰੇ ਕੁਦਰਤੀ ਜਨਤਾ ਦਰੁਸਤ ਕਹੀ ਹੈ, ਜਿਹੜੇ ਸਿਆਣੇ ਸਿੰਘ ਕਹਿਣ ਲੱਗੇ ਦੱਸੋ ਕੀ ਕੁਛ ਕਰਨਾ ਚਾਹੀਦਾ। ਗੁਰੂ ਜੀ ਕਹਿੰਦੇ ਭਜਨ ਕਰੋ, ਪਰਮੇਸ਼ਰ ਦਾ ਭਜਨ ਕਰੋ। ਭਜਨ ਸਾਡੇ ਕਰਦੇ, ਭਜਨ ਕਿਵੇਂ ਕਰਦੇ ਸਨ, ਸੰਦੂਕੜੀਆਂ ਮੂਹਰੇ ਰੱਖੀਆਂ ਸੀ ਤੇ ਵਗੈਰਾ ਲੱਗਿਆ, ਜੋ ਉਪਰਲੀ ਕਿਰਿਆ ਕੀਤੀ ਤਾਂ ਵੀ ਸਿਮਰਨੀਆਂ ਸਨ, ਖਿਆਲ ਇਹ ਰਹਿੰਦਾ ਸੀ ਇਹਨਾਂ ਸੰਦੂਕੜੀਆਂ ਚ ਕੋਈ ਆ ਕੇ ਪੈ ਸਕਦਾ ਰੁਪਇਆ ਪਾਵੇ। ਉਹ ਕਹਿਣਗੇ ਉਹ ਦੇਖੋ ਸਾਡੇ ਕਿੰਨੇ ਬੈਠੇ ਭਜਨ ਕਰਦੇ ਹਨ। ਗੁਰੂ ਜੀ ਕਹਿਣ ਕਾਹਦਾ ਭਜਨ ਕਰਦੇ, ਰੱਬ ਦਾ ਭਜਨ ਕਰਦੇ ਨੇ, ਮਾਇਆ ਦਾ ਕਹਿੰਦੇ ਮਾਇਆ ਦਾ ਭਜਨ। ਇਹਨਾਂ ਚਿੱਤ ਵਿੱਚ ਤਾਂ ਇਹ ਲੱਗੀ ਹੋ ਵੀ ਇਹਨਾਂ ਸੰਦੂਕੜੀਆਂ ਚ ਕੋਈ ਮਾਇਆ ਪਾਵੇ, ਇਹ ਕਿਉਂ ਰੱਖੂ। ਹੱਥਾਂ ਵਿੱਚ ਮਾਲਾ ਫਿਰਦੀ ਹੈ, ਜ਼ਬਾਨ ਮੂੰਹ ਚ ਫਿਰਦੀ ਹੈ, ਖਿਆਲ ਚਰਚ ਫਿਰੇ ਫਿਰਦਾ, ਇਹਨੂੰ ਭਜਨ ਛੋੜੋ। ਕਹਿੰਦੇ ਭਜਨ ਤਾਂ ਉਹ ਹੈ ਮਨ ਉਹਦੇ ਵਿੱਚ ਹੀ ਸਾਗਰ ਹੋ, ਮਨ ਟਿਕੇ ਮਨ ਸਥਿਤ ਹੋਵੇ, ਇਸਦਾ ਨਾਮ ਭਜਨ ਹੈ। ਉਸ ਭਜਨ ਨੇ ਸ਼ਾਂਤੀ ਸੁੱਖ ਤੇ ਠੰਡ ਦੇਣੀ।